ਜਲੂਸ ਓਏ ਉਹ ਕੀ ਹੋਇਆ ਤੋਤੀ ਸਿੰਘ ਵਿੱਕੀ ਭਾਜੀ ਮਰਨ ਦੀ ਤਿਆਰੀ ਕਰ ਲਓ ਤੇ ਸਾਡਾ ਆਖਰੀ ਸਲਾਮ ਲੈਂਦੇ ਜਾਓ ਮਰਿਆਂ ਨੂੰ ਕੌਣ ਮਾਰਦਾ ਤੋਤੀ ਸਿੰਘ ਵਿੱਕੀ ਭਾਜੀ ਤੋਤੀ ਐਸੇ ਬਾਤ ਨਹੀਂ ਹੋਤੀ ਇੱਕੋ ਹੀ ਵਿੱਕੀ ਸੀ ਇਸ ਘਰ ਵਿੱਚ ਉਹ ਨਿੱਕੀ ਦਾ ਹੋ ਚੁੱਕਾ ਕਿਹੜੀ ਨਿੱਕੀ ਉਹ ਜਿੰਨੀਆਂ ਨਿੱਕੀਆਂ ਉਨੀਆਂ ਤਿੱਖੀਆਂ ਵਿੱਕੀ ਭਾਜੀ ਜਾਂ ਰਾਹ ਪੈ ਜਾਣੀਆਂ ਜਾਂ ਵਾਹ ਪੈ ਜਾਣੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਨੇ ਨਾ ਮਤਲਬ ਵੀ ਖੈਰ ਮੈਂ ਆਪਣੀ ਫਿਲਾਸਫੀ ਕਦੇ ਬਾਅਦ 'ਚ ਘੋਟੂੰਗਾ ਫਿਰ ਹਾਂ ਤੁਸੀਂ ਮਰਨ ਦੀ ਤਿਆਰੀ ਕਰੋ ਕਿਉਂਕਿ ਤੁਹਾਡੇ ਬਾਪੂ ਨੇ ਤੁਹਾਡੀ ਸੰਗੀ ਨੱਪਤੀ ਉਹ ਹੋਣ ਕੀ ਹੋ ਗਿਆ ਹੋਇਆ ਇਹ ਕਿ ਆਪ ਜੀ ਦੇ ਪਿਤਾ ਸ਼੍ਰੀ ਜੀ ਨੇ ਆਪ ਜੀ ਦਾ ਵਿਆਹ ਪੱਕਾ ਕਰਤਾ ਹਲੇ ਕੁੰਡਲੀਆਂ ਮਿਲੀਆਂ ਬਾਕੀ ਹੈ ਇੱਧਰ ਕੁੰਡਲੀ ਮਿਲੀ ਤੇ ਉੱਧਰ ਵਿਆਹ ਪੱਕਾ ਤੇਰੀ ਕੁੜੀ ਹੈ ਕੌਣ ਉਹ ਤਾਂ ਸ਼ੁਕਰ ਕਰੋ ਕਿ ਉਹ ਕੁੜੀ ਹੈ ਕੌਣ ਕੁੰਡ ਦਾ ਕੋਈ ਮਤਲਬ ਨਹੀਂ ਹੈਗਾ ਉਹ ਮੁੰਡਾ ਵੀ ਹੁੰਦਾ ਨਾ ਤੇ ਵਿਆਹ ਤਾਂ ਉਹਦੇ ਨਾਲ ਹੀ ਹੋਣਾ ਸੀ ਮੇਰਾ ਯਾਰ ਮੇਰੇ ਦੋਸਤ ਨੇ ਕਿਹਾ ਐਡੀ ਵੱਡੀ ਹਸਤੀ ਆ ਇਹ ਕੁੰਡਲੀਆਂ ਕੰਡਲੀਆਂ ਦਾ ਚੱਕਰ ਰਾਣਾ ਵਿੱਚ ਹੁੰਦਾ ਤੇ ਮੈਂ ਤਾਂ ਕੁੜੀ ਨੂੰ ਨਾਲ ਘਰੇ ਹੀ ਲਿਆਉਣਾ ਸੀ ਹੁਣ ਤੱਕ ਪਰ ਜਿਹੜੀ ਨਿੱਕੀ ਉਹ ਨਿੱਕੀ ਹੋਵੇ ਜਾਂ ਵੱਡੀ ਕੁੰਡਲੀ ਜਿਹੜੀ ਮਰਜ਼ੀ ਹੋਵੇ ਪਰ ਵਿਆਹ ਉਹਦੇ ਨਾਲ ਹੀ ਹੋਏਗਾ ਡੈਡੀ ਕੁੰਡਲੀ ਨਾਲ ਵਿਆਹ ਮੇਰਾ ਮਤਲਬ ਕੁੰਡਲੀ ਮਿਲਣ ਤੋਂ ਬਾਅਦ ਕੁੜੀ ਨਾਲ ਵਿਆਹ ਇਹ ਮੇਰਾ ਫੈਸਲਾ ਹੋਰ ਤੇ ਵਿੱਕੀ ਕੀ ਪ੍ਰੋਗਰਾਮ ਹੈ ਤੇਰਾ ਉਹੀ ਜੋ ਪਹਿਲਾਂ ਸੀ ਜਾਂ ਫਿਰ ਭਾਜੀ ਇਹਦੇ ਵਿੱਚ ਕੁਝ ਚੇਂਜ ਆਈ ਹੈ ਮਤਲਬ ਵੀ ਕੁੰਡਲੀ ਕੁੰਡਲੀ ਤੇਰੀ ਗੱਡੀ ਥੱਲੇ ਆ ਕੇ ਪਰ ਮੈਨੂੰ ਪਤਾ ਕਿ ਤੂੰ ਮੈਨੂੰ ਮਰਨ ਨਹੀਂ ਦੇਣਾ ਵਿੱਕੀ ਇੰਨਾ ਓਵਰ ਕੌਨਫੀਡੈਂਟ ਨਹੀਂ ਹੋਈਦਾ ਕਈ ਵਾਰੀ ਮੇਰਾ ਪੈਰ ਬ੍ਰੇਕ ਤੋਂ ਚੱਕਿਆ ਵੀ ਜਾਂਦਾ ਹੈ ਪਰ ਤੂੰ ਫਿਕਰ ਨਾ ਕਰ ਮੈਂ ਤੈਨੂੰ ਮਰਨ ਨਹੀਂ ਦਊਂਗੀ ਤੂੰ ਵੀ ਫਿਕਰ ਨਾ ਕਰ ਮੈਂ ਨਹੀਂ ਕੁੰਡਲੀਆਂ ਮਿਲਣ ਦਿੰਦਾ ਕੁੰਡਲੀਆਂ ਦੇ ਕੁੰਡਲ ਨੂੰ ਤਾਂ ਮੈਂ ਐਸਾ ਲੌਕ ਲਾਊਂ ਕਿ ਚੋਰ ਚਾਬੀ ਨਾਲ ਵੀ ਨਹੀਂ ਖੁੱਲਣਗੇ ਕੀ ਮਤਲਬ ਮੇਲ ਕਰਾ ਦੇ ਰੱਬਾ ਕੁੰਡਲੀ ਦਾ ਕੁੰਡਲੀ ਦੇ ਨਾਲ ਮੇਲ ਕਰਾ ਦੇ ਰੱਬਾ ਵਿੱਕੀ ਨੂੰ ਤਾਂ ਪੁੱਛ ਲਓ ਉਹਨੂੰ ਕੁੜੀ ਤਾਂ ਦਿਖਾ ਦਿਓ ਕੌਣ ਵਿੱਕੀ ਅੱਜ ਦੀ ਕੁੰਡਲੀ ਲੈ ਕੇ ਚੱਲੇ ਹੋ ਕਿਹੜੀ ਕੁੰਡਲੀ ਆ ਜਿਹੜੀ ਤੁਹਾਡੇ ਹੱਥ 'ਚ ਹੈ ਇਹ ਕੁੰਡਲੀ ਤਾਂ ਮੈਂ ਥਾਪਰ ਸਾਹਿਬ ਦੀ ਕੁੜੀ ਦੀ ਕੁੰਡਲੀ ਦੇ ਨਾਲ ਮਿਲਵਾਉਣ ਜਾ ਰਿਹਾ ਥਾਪਰ ਸਾਹਿਬ ਮੇਰਾ ਪੰਡਿਤ ਦੀ ਦੁਕਾਨ 'ਤੇ ਇੰਤਜ਼ਾਰ ਕਰ ਰਹੇ ਨੇ ਉਹਨਾਂ ਦੇ ਮੈਨੂੰ ਫੋਨ 'ਤੇ ਫੋਨ ਆ ਰਹੇ ਨੇ ਇੱਕ ਮਿੰਟ ਆਪਣੀ ਰਿੰਗ ਟਾਊਨ ਬੰਦ ਕਰੋ ਪਹਿਲਾਂ ਜਾਂਦੇ ਹੋਏ ਦਾਨਸ਼ਵਰ ਬੰਦਿਆਂ ਦੀ ਸਲਾਹ ਲੈਂਦੇ ਜਾਓ ਕਿਸੇ ਸਿਆਣੇ ਨੇ ਕਿਹਾ ਵੀ ਜਿਹੜਾ ਜੰਮਿਆ ਨਹੀਂ ਉਹ ਮਰੇ ਨਹੀਂ ਕਹਿਣ ਤੋਂ ਭਾਵ ਸਾਡਾ ਇਹ ਹੈ ਵੀ ਸਾਡੇ ਵੱਡੇ ਵਡੇਰੇ ਵਿਆਹਾਂ ਦੇ ਵਿੱਚ ਬੈਂਡ ਵਜਾਉਂਦੇ ਰਹੇ ਨੇ ਉਹਨਾਂ ਨੇ ਵੇਖਿਆ ਜਿੱਥੇ ਦਿਲ ਨਹੀਂ ਮਿਲਦੇ ਉੱਥੇ ਕੁੰਡਲੀਆਂ ਨਹੀਂ ਮਿਲਦੀਆਂ ਉੱਥੇ ਬੰਦੇ ਦਾ ਉਈ ਬੈਂਡ ਵੱਜ ਜਾਂਦਾ ਸੋ ਇਸ ਤੋਂ ਪਹਿਲਾਂ ਕਿ ਜਵਾਕਾਂ ਦਾ ਬੈਂਡ ਵੱਜੇ ਤੁਸੀਂ ਥੋੜ੍ਹਾ ਦਿਮਾਗ ਤੋਂ ਕੰਮ ਲੈਣ ਦੀ ਕੋਸ਼ਿਸ਼ ਕਰੋ ਜਨਾਬ ਦੀ ਤਾਰੀਫ ਜਨਾਬ ਅਸੀਂ ਇਸ ਘਰ ਦੇ ਮਾਲਕ ਦੇ ਨੌਕਰ ਖੋਤੀ ਸਿੰਘ ਓਏ ਮਾਲਕ ਜੀ ਆਈ ਐਮ ਤੋਤੀ ਸਿੰਘ ਸਨ ਆਫ ਬੋਤੀ ਸਿੰਘ ਖੋਤੀ ਸਿੰਘ ਮੇਰੇ ਦਾਦਾ ਜੀ ਦਾ ਨਾਂ ਸੀ ਜੋ ਹੈ ਸੋ ਹੈ ਲੇਕਿਨ ਤੁਸੀਂ ਨੌਕਰੋ ਨੌਕਰ ਬਣ ਕੇ ਰਹੋ ਬਹੁਤ ਘੱਟ ਸਲਾਹਾਂ ਦੇਣ ਦੀ ਕੋਸ਼ਿਸ਼ ਨਹੀਂ ਕਰਦੀ ਤੇ ਮੈਡਮ ਤੁਸੀਂ ਵਿਆਹ ਦੀ ਤਿਆਰੀ ਕਰੋ ਆਹ ਬੈਂਡ ਮਾਸਟਰ ਤੁਸੀਂ ਵੀ ਆਪਣੇ ਪਾਪਾ ਜੀ ਨੂੰ ਕਹੋ ਬੈਂਡ ਲੈ ਕੇ ਆ ਜਾਣ ਵਿਆਹ ਦੀ ਤਿਆਰੀ ਹੈ ਉਹ ਮੇਲ ਕਰਾ ਦੇ ਰੱਬਾ ਕੁੰਡਲੀ ਦਾ ਕੁੰਡਲੀ ਦੇ ਨਾਲ ਇਹਨੂੰ ਸਮਝਾ ਲੈ ਰੱਬਾ ਘਰ ਵਿੱਚ ਆ ਜਾਊਗਾ ਪੁਚਾਲ ਓਏ ਓਏ ਹੋਏ ਹੋਏ ਐਡੀਆਂ ਮਾੜੀਆਂ ਕੁੰਡਲੀਆਂ ਐਡੇ ਖਤਰਨਾਕ ਗ੍ਰਹਿ ਤੇ ਮਾੜੇ ਘਰਾਂ 'ਚ ਬੈਠੇ ਆ ਜਰਮਾਨਾ ਉਹ ਬੈਠੇ ਹੀ ਨਹੀਂ ਇਹ ਤਾਂ ਪਸੂੜੀਆਂ ਪਾ ਰਹੇ ਨੇ ਪਸੂੜੀਆਂ ਇਹ ਕਿੰਨਾਂ ਦੀਆਂ ਕੁੰਡਲੀਆਂ ਜਜਮਾਨਾ ਉਹ ਪੰਡਿਤ ਜੀ ਇਹ ਕੁੰਡਲੀਆਂ ਤਾਂ ਸਾਡੇ ਬੱਚਿਆਂ ਦੀਆਂ ਹੀ ਆ ਪਰ ਇਹਨਾਂ ਨੂੰ ਮਾੜੇ ਗ੍ਰਹਿਆਂ ਨੂੰ ਖਤਰਨਾਕ ਘਰਾਂ 'ਚੋਂ ਬਾਹਰ ਕੱਢ ਕੇ ਥਾਪੜੋਂ ਮਾੜੇ ਆ ਕੇ ਇਹ ਬੱਚੇ ਆ ਉਹ ਬੱਚੇ ਹੀ ਆ ਮਤਲਬ ਬੱਚਾ ਟਾਈਪ ਹੀ ਆ ਦੇਖੋ ਜਜਮਾਨੋ ਇਹ ਕੁੰਡਲੀਆਂ ਤਾਂ ਬਹੁਤ ਹੀ ਭਿਆਨਕ ਨੇ ਪਰ ਮਿਲਦੀਆਂ ਕਮਾਲ ਦੀਆਂ ਨੇ ਇਹ ਬੱਚੇ ਜਿਹੜੇ ਆ ਨਾ ਇੱਕ ਦੂਸਰੇ ਲਈ ਬਣੇ ਆ ਪਰ ਦੁਨੀਆ ਨੇ ਖਾਧੀ ਕੜੀ ਓ ਪੰਡਿਤ ਜੀ ਕੜੀ ਖਾ ਕੇ ਹੀ ਸਹੀ ਕੁੰਡਲੀਆਂ ਤਾਂ ਮਿਲ ਗਈਆਂ ਜਜਮਾਨੋ
ਪੰਡਿਤ ਕੜੀ ਨਹੀਂ ਖੀਰ ਖਾਂਦੇ ਨੇ ਖੀਰ। ਲਓ ਪੰਡਿਤ ਜੀ ਕਰ ਲਓ ਗੱਲ, ਤੁਸੀਂ ਖੀਰ ਦੀ ਗੱਲ ਕਰਦੇ ਹੋ, ਮੈਂ ਤੁਹਾਨੂੰ ਪਾਪੜ ਖਵਾਉਂਗੇ। ਸਿਰਫ ਪਾਪੜੀ ਦੇ ਜਮਾਨਾ ਨਾ, ਪਾਪੜਾ ਤੋਂ ਬਾਅਦ ਥਾਪੜ ਵੀ ਦੇਵਾਂਗੇ। ਰਾਮ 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 ਰਾਮ। ਲਾਦਾ ਪੰਡਿਤ ਥੋੜੇ ਗਾਂ ਨਿਕਲ ਗਿਆ ਮੇਰੀ। ਛੱਡੋ ਯਾਰ ਫਾਲਤੂ ਦੀਆਂ ਗੱਲਾਂ ਨੂੰ, ਕੁੰਡਲੀਆਂ ਮਿਲ ਗਈਆਂ ਨਾ ਤੇ ਫਿਰ ਵਧਾਈਆਂ ਦਾ ਕੰਮ ਹੋ ਗਿਆ। ਮੁਬਾਰਕਾਂ ਮੁਬਾਰਕਾਂ। ਇਹ ਕੀ ਹੋਇਆ ਵਿੱਕੀ, ਇਹ ਕੁੰਡਲੀਆਂ ਕਿੱਦਾਂ ਮਿਲ ਗਈਆਂ? ਪਤਾ ਨਹੀਂ ਨਿੱਕੀ, ਪਰ ਇਹ ਕੁੰਡਲੀਆਂ ਤਾਂ ਨਿਕਲੀਆਂ ਨਾ। ਪਰ ਮੈਂ ਘਰ ਦੱਸਾਂ ਕਿੱਦਾਂ? ਮੇਰੇ ਪਾਪਾ ਤਾਂ ਮੈਨੂੰ ਗੋਲੀ ਮਾਰ ਦੇਣਗੇ। ਯਾਰ ਮੈਨੂੰ ਤਾਂ ਲੱਗਦਾ ਕਿ ਮੈਂ ਆਪਣੇ ਆਪ ਨੂੰ ਗੋਲੀ ਮਾਰ ਲੈਣੀ ਆ, ਪਰ ਮੇਰੇ ਡੈਡ ਪਿਸਤੌਲ ਪਤਾ ਨਹੀਂ ਕਿੱਥੇ ਲੁਕੋ ਕੇ ਰੱਖ ਦਿਆ। ਵੈਸੇ ਵੀ ਵਿੱਕੀ ਤੂੰ ਕੱਲਾ ਕਿੱਦਾਂ ਮਾਰ ਸਕਦਾ ਹੈ ਮੈਨੂੰ ਛੱਡ ਕੇ? ਮੈਨੂੰ ਤਾਂ ਕੱਲ ਸ਼ਾਮ ਤੋਂ ਪਹਿਲਾਂ ਮਰਨਾ ਹੀ ਪੈਣਾ। ਪਰ ਤੂੰ ਤਾਂ ਮੈਨੂੰ ਕਿਹਾ ਸੀ ਕਿ ਤੂੰ ਕਿਸੇ ਹੋਰ ਦੀ ਗੱਡੀ ਥੱਲੇ ਆ ਕੇ ਨਹੀਂ ਮਰੇਂਗਾ। ਉਹ ਤਾਂ ਮੈਂ ਅਜੇ ਵੀ ਕਹਿਣਾ ਹੈ। ਮਰਾਂਗੀ ਤਾਂ ਮੈਂ ਵੀ ਤੇਰੇ ਨਾਲ ਹੀ। ਫਿਰ ਕਦੋਂ ਦਾ ਪ੍ਰੋਗਰਾਮ? ਕੱਲ ਸ਼ਾਮ ਤੋਂ ਪਹਿਲਾਂ। ਦੁਪਹਿਰ ਤੋਂ ਬਾਅਦ? ਪ੍ਰੋਮਿਸ? ਪ੍ਰੋਮਿਸ, ਮੈਂ ਤਾਂ ਹੁਣੇ ਆਪਣਾ ਸੁਸਾਈਡ ਨੋਟ ਲਿਖਣਾ ਸ਼ੁਰੂ ਕਰਨ ਲੱਗਾ। ਖੁਦਕੁਸ਼ੀ ਨੋਟ, ਜਾ ਰਿਹਾ ਜਾ ਰਿਹਾ, ਖੁਦਕੁਸ਼ੀ ਕਰਨ, ਗੱਡੀ ਥੱਲੇ ਸਿਰ ਦੇ ਕੇ ਮਰਾਂਗਾ। ਦੁਖੀ ਆਤਮਾ ਵਿੱਕੀ। ਓਏ ਓਏ ਤੋਤੀ ਸਿੰਘ, ਓਏ ਲਾਣਤ ਹੈ ਤੇਰੇ ਤੇ ਆਪਣੇ ਆਪ ਤੇ। ਓਏ ਤੂੰ ਇਸ ਘਰ ਦਾ ਇੰਨਾ ਇੰਨਾ ਇਮਾਨਦਾਰ ਨੌਕਰ ਹੋਵੇਂ ਤੇ ਤੈਨੂੰ ਪਤਾ ਨਾ ਹੋਵੇ ਵੀ ਘਰ 'ਚ ਕੀ ਵਾਪਰ ਰਿਹਾ। ਐਡਾ ਵੱਡਾ ਭਾਣਾ ਵਾਪਰ ਗਿਆ ਤੇ ਵਿੱਕੀ ਭਾਅ ਜੀ ਨੇ ਜ਼ਰੂਰਤ ਨਹੀਂ ਸਮਝੀ ਤੈਨੂੰ ਦੱਸਣ ਦੀ ਕਿ ਮਰਨ ਜਾ ਰਹੇ ਨੇ ਤੇ ਤੂੰ ਵਿਦਾਇਗੀ ਨਹੀਂ ਲੈ ਕੇ ਗਏ। ਹੁਣ ਅੱਜ ਅੱਜ ਮੈਂ ਖੁਦਕੁਸ਼ੀ ਕਰਨ ਲਈ ਕਿਸੇ ਹੋਰ ਨੂੰ ਮਜਬੂਰ ਕਰੂੰਗਾ ਤੇ ਮੈਂ ਇਹ ਕੇਸ ਸਿਰੇ ਚਾੜ ਕੇ ਹਟਣਾ ਹੈ। ਆਪਣੇ ਹੱਥੀ ਵਿਦਾ ਕਰੂੰਗਾ ਮੈਂ ਉਸ ਬੰਦੇ ਨੂੰ। ਵੈਸੇ ਤੁਹਾਡੀ ਤਰੀਫ, ਮੇਰਾ ਨਾਮ ਹੈ ਥਾਪੜ, ਤਮਾ ਥਾਪੜ ਬੜੇ ਮਾਰਦਾ ਹੁੰਦਾ। ਵੈਸੇ ਥਾਪੜ ਦਾ ਕੀ ਮਤਲਬ ਹੈ ਮੈਨੂੰ ਸਮਝ ਨਹੀਂ ਲੱਗੀ। ਯਾਰ ਮੈਂ ਜਦੋਂ ਸ਼ੁਰੂ ਸ਼ੁਰੂ ਚ ਥਾਣਾ ਜੁਆਇਨ ਕੀਤਾ ਨਾ ਤੇ ਪਹਿਲਾਂ ਮੈਂ ਸਰਾਂ ਦੇ ਚੰਡਾ ਮਾਰਦਾ ਹੁੰਦਾ ਸੀ ਤੇ ਚੰਡਾ ਤੋਂ ਆ ਗਿਆ ਮੈਂ ਚਪੇੜਾਂ ਤੇ ਤੇ ਚਪੇੜਾਂ ਤੋਂ ਆ ਗਿਆ ਥਾਪੜਾਂ ਤੇ ਤੇ ਥਾਪੜ ਮਾਰ ਮਾਰ ਕੇ ਮੇਰਾ ਨਾਮ ਬਣ ਗਿਆ ਥਾਪੜ। ਥਾਪੜ ਤੋਂ ਪਹਿਲਾਂ ਕੀ ਕਰਦੇ ਹੁੰਦੇ ਹੋ? ਓਏ ਥਾਪੜਨ ਤੋਂ ਪਹਿਲਾਂ ਮੈਂ ਪਾਪੜ ਦਾ ਹੁੰਦਾ। ਪਾਪੜ ਦਾ ਹੁੰਦਾ, ਇਹਦਾ ਕੀ ਮਤਲਬ ਹੈ? ਓ ਪਾਪੜ ਦਾ ਮਤਲਬ ਹੈਗਾ ਥਾਪੜਨ ਤੋਂ ਪਹਿਲਾਂ ਮੈਂ ਪਾਪੜ ਖਵਾਉਣਾ ਹੁੰਦਾ। ਜਿੰਨੇ ਕਰਾਰੇ ਪਾਪੜ ਉਨੇ ਕਰਾਰੇ ਥਾਪੜ। ਤੂੰ ਵੀ ਖਾਏਗਾ ਪਾਪੜ ਕੇ ਥਾਪੜ? ਨਾ ਜੀ ਨਾ, ਨਾ ਪਾਪੜ ਨਾ ਥਾਪੜ। ਗੱਲ ਆਇਆ ਮੇਰੀ ਨਮਕੀਨ ਨਾਲ ਬਣਦੀ ਨਹੀਂ, ਨਾ ਮੈਂ ਥੱਪੜ ਖਾਣੇ ਆ ਨਾ ਮੈਂ ਪਾਪੜ ਖਾਣੇ ਆ। ਤੁਸੀਂ ਦੱਸੋ ਮੈਂ ਤੁਹਾਡੀ ਕੀ ਸੇਵਾ ਕਰਾਂ? ਚੱਲ ਏਦਾਂ ਕਰ, ਉਹ ਮੇਰੇ ਗੋਲਟੂ ਯਾਰ ਨੂੰ ਬੁਲਾ। ਕਿੱਥੇ ਆ ਮਲੀਕ? ਮਲੀਕ ਨੂੰ ਮੈਂ ਬੁਲਾਉਣਾ? ਓਏ ਮਲਿਕ, ਮਲਿਕ ਆ ਜਾਓ, ਤੁਹਾਡੇ ਦੋਸਤ ਮਿੱਤਰ ਆਇਆ ਤੁਹਾਨੂੰ ਮਿਲ। ਮਲਿਕ ਕਿੱਥੇ ਗਿਆ? ਵਧਾਈਆਂ ਵੀ ਵਧਾਈਆਂ, ਕੁੰਡਲੀਆਂ ਮਿਲ ਗਈਆਂ। ਦੱਸ ਜੰਜ ਲੈ ਕੇ ਕਦੋਂ ਆਈਏ? ਜੰਜ ਲੈ ਕੇ ਕਦੋਂ ਆਈਏ? ਕੈਂਸਲ, ਇਹ ਜਨ ਨਹੀਂ ਚੜ ਸਕਦੀ, ਕਦੇ ਨਹੀਂ ਜਾਣੀ ਜਾਂਦੇ ਤੁਹਾਨੂੰ ਦੱਸਾਂ ਮੈਂ। ਉਹ ਕਿਉਂ ਬਈ? ਉਹ ਇਸ ਲਈ ਕਿਉਂਕਿ ਆਪ ਜੀ ਦੇ ਸਾਹਿਬਜ਼ਾਦੇ ਲਾੜੀ ਮੌਤ ਨੂੰ ਵਿਆਹੁਣ ਚਲੇ ਗਏ ਨੇ। ਆਹ ਦੇਖੋ ਉਹਨਾਂ ਦਾ ਖੁਦਕੁਸ਼ੀ ਨੋਟ, ਗੱਡੀ ਥੱਲੇ ਸਿਰ ਦੇ ਕੇ ਮਰ ਗਿਆ। ਸ਼ੇਮ ਟੂ ਸ਼ੇਮ ਐਂਡ ਸ਼ੇਮ ਹੈਂਡ ਰਾਈਟਿੰਗ। ਇਹ ਦੇਖੋ ਮੇਰੇ ਕੋਲ ਵੀ ਨੋਟ ਆ ਤੇ ਮੇਰੀ ਕੁੜੀ ਵੀ ਘਰੋਂ ਭੱਜ ਗਈ ਖੁਦਕੁਸ਼ੀ ਕਰਨ ਲਈ। ਹੁਣ ਕੋਇਨਸੀਡੈਂਟ, ਮਲਾਤ ਮਲੀਕ। ਯਾਰ ਮੇਰੇ ਮੁੰਡੇ 'ਚ ਇਹੋ ਜਿਹੀ ਕਿਹੜੀ ਗੱਲ ਹੈ ਕਿ ਮੈਂ ਜਿਸ ਕੁੜੀ ਨਾਲ ਵੀ ਉਹਦਾ ਰਿਸ਼ਤਾ ਕਰਨ ਲੱਗਦਾ ਜਾਂ ਤਾਂ ਉਹ ਘਰ ਭੱਜ ਜਾਂਦੀ ਹੈ ਜਾਂ ਉਹ ਖੁਦਕੁਸ਼ੀ ਕਰਨ ਚਲੀ ਜਾਂਦੀ ਹੈ। ਆਪਣੀ ਫਿਲਾਸਫੀ ਤੁਸੀਂ ਰਹਿਣ ਦਿਓ, ਬੰਦ ਕਰੋ, ਪਹਿਲਾਂ ਮੇਰੀ ਗੱਲ ਸੁਣੋ। ਉਹ ਵਿੱਕੀ ਭਾਅ ਜੀ ਕਹਿ ਕੇ ਗਏ ਨੇ ਮੈਂ ਗੱਡੀ ਥੱਲੇ ਸਿਰ ਦੇਣ ਜਾ ਰਿਹਾ, ਜੇ ਮਾਲ ਗੱਡੀ ਥੱਲੇ ਆ ਕੇ ਮਰ ਕੇ ਤੁਹਾਡੀ ਤਾਂ ਹੋ ਗਈ ਬੇਇੱਜ਼ਤੀ। ਓ ਥਾਪੜ, ਇਸ ਤੋਂ ਪਹਿਲਾਂ ਕਿ ਆਪਣੀ ਬੇਇੱਜ਼ਤੀ ਖਰਾਬ ਹੋ ਜਾਏ, ਚੱਲ ਉਹਨਾਂ ਨੂੰ ਲੱਭੀਏ। ਯਾਰ ਚੱਲ ਹਟਾ ਲਈ ਯਾਰ, ਚੱਲ ਤੋਤੀ ਸਿੰਘ, ਇਹ ਬੰਦੇ ਤਾਂ ਚਲੇ ਗਏ। ਪ੍ਰੋਪਰ ਐਡਰੈਸ ਯਾਰ ਤੈਨੂੰ ਪਤਾ ਹੈ, ਤੂੰ ਉਰੇ ਖੜਾ ਕੀ ਕਰਦਾ? ਤੂੰ ਚੱਲ। ਗਾੜੀ ਬੁਲਾ ਰਹੀ ਹੈ। ਨਿੱਕੀ ਡਾਲੀ, ਗੱਡੀ ਬੁਲਾ ਨਹੀਂ ਰਹੀ, ਉਹ ਤੜਫਾ ਰਹੀ ਹੈ। ਮੈਨੂੰ ਤਾਂ ਦੂਰ ਦੂਰ ਤੱਕ ਗੱਡੀ ਦੀ ਕੋਈ ਧਮਕ ਵੀ ਨਹੀਂ ਸੁਣਾਈ ਦੇ ਰਹੀ। ਅਸੀਂ ਕਿੱਦਾਂ ਮਰਾਂਗੇ? ਭੁੱਖੇ ਮਰਾਂਗੇ,
ਵਿੱਕੀ ਮੈਨੂੰ ਬਹੁਤ ਭੁੱਖ ਲੱਗੀ ਹੈ ਕਿ ਅਸੀਂ ਭੁੱਖੇ ਮਰ ਜਾਵਾਂਗੇ ਨੈਵਰ ਤੋਤੀ ਸਿੰਘ ਨੇ ਕਿਹਾ ਕਿ ਜੇ ਮੈਂ ਭੁੱਖਾ ਮਰ ਗਿਆ ਤੇ ਉਹਦੀ ਬੇਇੱਜ਼ਤੀ ਹੈ ਸੋ ਵੇਟ ਐਂਡ ਵਾਚ ਹੈਲੋ ਪੀਜ਼ਾ ਹੋਮ ਡਿਲੀਵਰੀ ਹਾਂਜੀ ਦੋ ਪੀਜ਼ਿਆਂ ਦਾ ਆਰਡਰ ਬੁੱਕ ਕਰਨਾ ਜੀ ਹਾਂਜੀ ਐਡਰੈਸ ਨੋਟ ਕਰੋ ਸਟੇਸ਼ਨ ਤੋਂ 3 ਕਿਲੋਮੀਟਰ ਦੂਰ ਟਾਂਡਾ ਫਾਟਕ ਦੀਆਂ ਲਾਈਨਾਂ 'ਤੇ ਹਾਂਜੀ ਪੀਜ਼ਾ ਥੋੜ੍ਹੀ ਜਲਦੀ ਭੇਜਣਾ ਜੀ ਕਿਉਂਕਿ ਅਸੀਂ ਜਲਦੀ ਮਰਨਾ ਹਾਂਜੀ ਥੈਂਕ ਯੂ ਜੀ ਪੀਜ਼ਾ ਸੋ ਨਾਈਸ ਪੀਜ਼ਾ ਖਾਓ ਤੇ ਗੱਡੀ ਥੱਲੇ ਆਓ ਗਾੜੀ ਬੁਲਾ ਰਹੀ ਹੈ ਸਾਨੂੰ ਤੜਫਾ ਰਹੀ ਹੈ ਨਿੱਕੀ ਡਾਲੀ ਮੈਨੂੰ ਲੱਗਦਾ ਤੇਰੀ ਭੁੱਖ ਦਾ ਪ੍ਰਬੰਧ ਤਾਂ ਹੋ ਗਿਆ ਕੀ ਮਤਲਬ ਮੈਨੂੰ ਲੱਗਦਾ ਸ਼ਾਇਦ ਪੀਜ਼ੇ ਵਾਲੇ ਆ ਰਹੇ ਨੇ ਵਾਹ ਬੜੀ ਫਾਸਟ ਸਰਵਿਸ ਹੈ ਹਾਂ ਆਨਲਾਈਨ ਪੀਜ਼ਾ ਡਿਲੀਵਰੀ ਓ ਨੋ ਇਹ ਤਾਂ ਮੇਰੇ ਪਾਪਾ ਆ ਰਹੇ ਨੇ ਓ ਯੈਸ ਮੇਰੇ ਡੈਡੀ ਵੀ ਨਾਲ ਆ ਰਹੇ ਨੇ ਮੇਰੀ ਕੁੜੀ ਆ ਜਿਹਦੇ ਨਾਲ ਤੇਰੇ ਮੁੰਡੇ ਦਾ ਰਿਸ਼ਤਾ ਪਕਾਉਣ ਲੱਗਾ ਤੇ ਆ ਕੌਣ ਮੈਂ ਡੈਡੀ ਹੈ ਤੁਸੀਂ ਮੇਰਾ ਰਿਸ਼ਤਾ ਨਿੱਕੀ ਦੇ ਨਾਲ ਪੱਕਾ ਕਰ ਰਹੇ ਹੋ ਨਹੀਂ ਮਨਜੂਰ ਤਾਂ ਆਪਾਂ ਹੋਰ ਕੁੜੀ ਲੱਭ ਲੈਂਦੇ ਆ ਨਾ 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 ਮੇਰੇ ਤੇ ਆ ਜ਼ੁਲਮ ਨਾ ਕਰਿਓ ਮੈਂ ਤਾਂ ਬਸ ਨਿੱਕੀ ਨੂੰ ਹੀ ਪਿਆਰ ਕਰਦਾ ਪਾਪਾ ਮੈਂ ਵੀ ਵਿੱਕੀ ਬਿਨਾ ਨਾ ਜੀ ਸਕਦੀ ਆ ਨਾ ਮਰ ਸਕਦੀ ਆ ਓਏ ਬੇਵਕੂਫੋ ਓਏ ਓਏ ਅਕਲ ਦੇ ਹੋਣੇ ਹੋ ਓਏ ਸ਼ੇਮ ਟੂ ਸ਼ੇਮ ਦੇ ਬੱਚਿਓ ਓ ਤੁਹਾਡੇ ਹੀ ਤਾਂ ਬੱਚ ਵਿਆਹ ਕਰਨ ਲੱਗੇ ਆ ਇਹਦਾ ਮਤਲਬ ਅਸੀਂ ਐਵੇਂ ਕੁੰਡਲੀਆਂ ਬਦਲਦੇ ਰਹੇ ਓ ਕੀ ਮਤਲਬ ਤੇਰਾ ਮਤਲਬ ਇਹ ਕੀ ਜੇ ਤੁਸੀਂ ਕੁੰਡਲੀਆਂ ਬਦਲੀਆਂ ਆਪਸ 'ਚ ਨਹੀਂ ਮਿਲਦੀਆਂ ਤੇ ਤੁਹਾਡਾ ਵਿਆਹ ਕੈਂਸਲ ਨਹੀਂ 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 ਜੀ ਮਰਨਾ ਕੈਂਸਲ ਕਿਉਂਕਿ ਮੇਰੀ ਪੰਡਿਤ ਜੀ ਨਾਲ ਸਿੱਧੀ ਗੱਲ ਹੋ ਗਈ ਆਪਣੇ ਬਹੁਤ ਅੱਛੇ ਰਿਲੇਸ਼ਨ ਉਹਨਾਂ ਨਾਲ ਪੰਡਿਤ ਜੀ ਨੇ ਮਲਕ ਸਾਹਿਬ ਮੈਨੂੰ ਕਿਹਾ ਵੀ ਆਹ ਕੁੜੀ ਤੁਹਾਡੇ ਲਈ ਲੱਕੀ ਨੂੰ ਸਾਬਤ ਹੋਊਗੀ ਕਰੋੜਾਂ ਦਾ ਫਾਇਦਾ ਹੋਣਾ ਕਰੋੜਾਂ ਦਾ ਤੋਤੀ ਸਿੰਘ ਜੀ ਵੀ ਦੋ ਦਿਲਾਂ ਨੂੰ ਆਪਸ ਦੇ ਵਿੱਚ ਮਿਲਾਉਣ ਲਈ ਝੂਠ ਬੋਲਣ 'ਚ ਹੀ ਭਲਾਈ ਹੈ ਮਤਲਬ ਕਿ ਸਾਡਾ ਹੁਣ ਮਰਨਾ ਪੋਸਟਪੋਨ ਨਹੀਂ ਨਹੀਂ ਪੋਸਟਪੋਨ ਨਹੀਂ ਮਰਨਾ ਸਦਾ ਸਦਾ ਲਈ ਕੈਂਸਲ ਕਿਉਂਕਿ ਮਰਨਾ ਸਦਾ ਮਰਨਾ ਹੈ